जिथा जाए मैं पला कई कबीर सुपने हूँ बरड़ाए के जे मुख निकसे राम ताके पग की पा नहीं मेरे तन को चाम ताके पग की पा नहीं मेरे तन को चाम। धन श्री गुरु ग्रंथ साहिब सच्चे पातशाह जी की पावन पवित्र बाणी नाम जपण वालियां उन्हां गुरमुख रूहां दा सत्कार करन दी जाच दर्शाउंदी है। परमेश्वर प्यारे दे दर घर तक धर्म दे मार्ग ते टुरदियां जो जन अपड़ गए पहुँच गए उन्हां दा सत्कार सारे जगत ने कीता है ते समर्थ गुरु ने सारे संसार नू उन्हां महापुरश भगत प्यारियां दा सत्कार करन दा हुक्म भी कीता ते जाच भी दर्शाई है। महाराज सच्चे पातशाह दे पावन सरूप दे विचों ऐसियां बेअंत पंक्तियां बाणी दियां उजागर हुंदियां ने जिन्हां दे सदके भगती दे मार्ग ते टुरन वाले रब दे टुंडाऊ जो परमेश्वर दी भाल दे विच घरों टुरे ने ते एक दिन मंजिल ते पहुँच गए ने जां अजे राह विच ने उन्हां नूं रज के गुरबाणी ने सत्कारिया। भगत कबीर जी जो श्रोमणी भगत ने आप मंजिल तक पहुँचे ने परमेश्वर विच अभेद होए ने। राम कबीरा एक भए हैं कोई ना सकै पछानी इस अवस्था विच पुजे होए भगत कबीर जी भली भांत इस मार्ग दे पंधाऊ इस मार्ग दे यात्रू तिन्हां नूं भगत जी पछाणदे ने जिन्हां नूं परमेश्वर दे नाम दी लाग लगी उन्हां दा जीवन सफल हो गया ते उन्हां बख्शियां होयां दी संगत की करन वाले भी जीवन विच्चों गुण प्राप्त करदे ने ओह भी परमेश्वर दे नाल प्रेम करदे ने। इत्थे सतगुरां दी पावन बाणी ऐसे नाम जपण वाले गुरमुख जन भगत प्यारे तिन्हां दा जिक्र करके ये दर्शाउंदी है। भगत कबीर जी की मुबारक रसना इस गल नूं प्रगट करदी है। सहज सुभाए सुत्यां भी जे किसे दी रसना तो परमेश्वर दा नाम उजागर होवे ते कुर्बान जावां ऐसे गुरमुख जना तो। पर सतसंगीओ एक बेनती करां सुत्यां भी परमेश्वर उसे नूं चेते आउंदा जो अपने निता प्रति दे कार विहार करन वेले हर समय परमेश्वर नूं चेते विच रखे। आम तौर ते मनुख सारा दिन जो कम कार करदा राती सुत्यां भी उन्हां ख्यालां विच ही गुआचिया रहिंदा पर परमेश्वर दे मार्ग दे पांधी जो दिन रात हरी परमात्मा दी मिठड़ी याद दे विच जुड़े रहिंदे ने कम कार करदियां दसां नौआं दी किरत करदियां उस सोहणे रब दी मौज दे विच हिरदे नूं टिका के जीवन जिउंदे ने। भगत कबीर जी उन्हां दे चरणां तों कुरबान जाण दी गल पे दर्शाउंदे ने। सो यतन करिए हर समय परमेश्वर दी आराधना विच मन जुड़िया रहे। सच्चे पातशाह दी बाणी इस प्रकार दे कई उदाहरण बख्शिश करके इस प्रसंग दी प्रोढ़ता करदी है। सुत्यां जागदियां उठदियां
ਬਹਿੰਦੇ ਹਾਂ, ਹੱਸਦਿਆਂ ਖੇਡਦਿਆਂ ਉਸ ਪਰਮੇਸ਼ਵਰ ਦੀ ਯਾਦ ਬਣੀ ਰਹੇ। ਸੰਸਾਰ ਦੇ ਵਿੱਚ ਜੇ ਕਿਤੇ ਕੱਲਿਆਂ ਵਿਚਰਨ ਦਾ ਮੌਕਾ ਮਿਲੇ, ਕੁਝ ਸਮਾਂ ਕੱਲਿਆਂ ਬਹਿਣ ਦਾ ਮੌਕਾ ਮਿਲੇ, ਤਾਂ ਸਤਸੰਗੀਓ ਆਪਣੇ ਆਪ ਨੂੰ ਕਦੇ ਇਕੱਲਾ ਨਹੀਂ ਸਮਝਣਾ। ਇਕੱਲਿਆਂ ਹੁੰਦਿਆਂ ਵੀ ਪਰਮੇਸ਼ਵਰ ਦਾ ਗੁਣਗਾਨ ਕਰੋ, ਪਰਮੇਸ਼ਵਰ ਨਾਲ ਗੱਲਾਂ ਕਰੋ, ਅਤੇ ਜਦੋਂ ਕਿਤੇ ਮਹਿਫਿਲ 'ਚ ਬੈਠੇ ਹੋ ਤਾਂ ਵੀ ਪਰਮੇਸ਼ਵਰ ਦੀਆਂ ਗੱਲਾਂ ਕਰੋ। ਸੱਚ ਜਾਣਨਾ ਸਮਾਂ ਸਫਲ ਹੋ ਜਾਏਗਾ, ਜੀਵਨ ਸਫਲ ਹੋ ਜਾਏਗਾ। ਭਗਤ ਜੀ ਫਰਮਾਉਂਦੇ ਨੇ, ਜੇ ਕਿਤੇ ਸੁੱਤਿਆਂ ਵੀ ਸਹਿਜ ਸੁਭਾਏ ਪਰਮੇਸ਼ਵਰ ਦਾ ਨਾਂ ਰਸਨਾ ਤੋਂ ਪ੍ਰਗਟ ਹੋ ਗਿਆ, ਐਸੇ ਗੁਰਮੁਖ ਜਨਾਂ ਤੋਂ ਕੁਰਬਾਨ ਜਾਵਾਂ, ਉਹਨਾਂ ਦੀ ਚਰਨਾਂ ਦੀ ਜੁੱਤੀ ਬਣ ਕੇ ਭਾਵ ਜੋੜਾ ਬਣ ਕੇ ਕਿਤੇ ਮੇਰੇ ਸਰੀਰ ਦਾ ਚਮੜਾ ਕੰਮ ਆ ਸਕੇ। ਵੇਖੋ ਕੈਸੀ ਭਾਵਨਾ ਇੱਕ ਭਗਤ ਪਿਆਰੇ ਦੀ। ਨਾਮ ਜਪਣ ਵਾਲਿਆਂ ਦੇ ਜੀਵਨ ਵਿੱਚ ਸਹਿਜ ਸੁਭਾਏ ਨਿਮਰਤਾ ਆਣ ਵਸਦੀ ਏ। ਜੇ ਨਿਮਰਤਾ ਦਾ ਧਨ ਪੱਲੇ ਨਹੀਂ, ਇਹ ਦਾਤ ਅਜੇ ਗਹਿਣਾ ਬਣ ਕੇ ਜੀਵਨ ਵਿੱਚ ਨਜ਼ਰ ਨਹੀਂ ਆਈ, ਸੱਚ ਜਾਣਨਾ ਅਜੇ ਨਾਮ ਦੀ ਦਾਤ ਪ੍ਰਗਟ ਨਹੀਂ ਹੋਈ। ਜੀਵਨ ਪੜ੍ਹੀਏ ਭਗਤ ਪਿਆਰਿਆਂ ਦਾ, ਜਿੰਨੀ ਪਰਮਾਤਮਾ ਦੀ ਬੰਦਗੀ ਕੀਤੀ ਏ ਓਨੇ ਹੀ ਮਨ ਕਰਕੇ ਨੀਵੇਂ ਨੇ। ਕਿਸੇ ਨੂੰ ਆਦਰ ਦੇਣਾ ਇਹ ਨਿਮਰ ਹੋਣ ਦੀ ਨਿਸ਼ਾਨੀ। ਐਸੇ ਗੁਰਸਿੱਖ ਪਿਆਰੇ ਜੋ ਗੁਰੂ ਪੂਰੇ ਦੇ ਹੁਕਮ ਵਿੱਚ ਜੀਵਨ ਜਿਉਂਦੇ ਨੇ, ਤਿਨ੍ਹਾਂ ਦੇ ਪ੍ਰਥਾਏ ਭਗਤ ਕਬੀਰ ਜੀ ਦੇ ਬਚਨ, ਗੁਰਬਾਣੀ ਦੇ ਬਚਨ, ਭਾਈ ਗੁਰਦਾਸ ਜੀ ਦੇ ਬਚਨ, ਭਾਈ ਸਾਹਿਬ ਫਰਮਾਉਂਦੇ ਨੇ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਐਸੇ ਬਖਸ਼ਿਆਂ ਦੀ ਚਰਨ ਧੂੜੀ ਮਸਤਕ 'ਤੇ ਲਾਵਾਂ, ਪਾਓ ਉਹਨਾਂ ਬਖਸ਼ਿਆਂ ਦੀ ਸੰਗਤ ਕਰਾਂ ਜੋ ਗੁਰੂ ਨਾਨਕ ਦੇ ਦਰੋਂ ਘਰੋਂ ਬਖਸ਼ੇ ਗਏ। ਉਹਨਾਂ ਦੀ ਚਰਨ ਧੂੜੀ ਮਸਤਕ 'ਤੇ ਲਾਵਾਂ ਜਿਨ੍ਹਾਂ ਨੇ ਬਾਬੇ ਨਾਨਕ ਦੇ ਦਰ ਘਰ ਦੀਆਂ ਖੁਸ਼ੀਆਂ ਦਾ ਪਾਤਰ ਬਣ ਕੇ ਉਸ ਸੋਹਣੇ ਰੱਬ ਦੇ ਦਰਗਾਹ ਦੇ ਵਿੱਚ ਹਾਜ਼ਰੀ ਲਵਾਈ। ਤਨ ਪੰਚਮ ਪਾਤਸ਼ਾਹ ਵੀ ਬਖਸ਼ਿਆਂ ਦੀ ਚਰਨ ਧੂੜੀ ਮਸਤਕ 'ਤੇ ਲਾਉਣ ਦੀ ਗੱਲ ਕਰਦੇ ਨੇ। ਅੰਤਰ ਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੂਰੇ। ਬੜੇ ਡੂੰਘੇ ਅਰਥ ਇਹਨਾਂ ਪੰਕਤੀਆਂ ਦੇ। ਧਨ ਨੇ ਐਸੇ ਜੀਵਨ ਜਿਨ੍ਹਾਂ 'ਤੇ ਹਰੀ ਪਰਮਾਤਮਾ ਦੀ ਖੁਸ਼ੀ ਪ੍ਰਗਟ ਹੋਈ ਏ, ਜਿਨ੍ਹਾਂ ਨੂੰ ਨਾਮ ਧਨ ਦੀਆਂ ਬਖਸ਼ਿਸ਼ਾਂ ਦੇ ਨਾਲ ਪਰਮਾਤਮਾ ਵਾਹਿਗੁਰੂ ਨੇ ਨਿਵਾਜਿਆ। ਭਾਈ ਸਾਹਿਬ ਫਰਮਾਉਂਦੇ ਨੇ, ਧਨ ਧਨ ਸੋ ਗੁਰਸਿੱਖ ਕਹੀ ਹੈ, ਜੋ ਸਤਿਗੁਰ ਚਰਣੀ ਜਾਏ ਪਿਆ। ਕੁਰਬਾਨ ਜਾਵਾਂ ਐਸੇ ਗੁਰਮੁਖ ਪਿਆਰਿਆਂ ਤੋਂ ਜਿਨ੍ਹਾਂ ਨੇ ਪੂਰੇ ਨੂੰ ਪਛਾਣਿਆ ਅਤੇ ਪੂਰੇ ਦੇ ਚਰਨਾਂ ਵਿੱਚ ਸਦਾ ਲਈ ਕੁਰਬਾਨ ਹੋ ਗਏ। ਸਮਰੱਥ ਦੇ ਚਰਨਾਂ ਵਿੱਚ ਢਹਿ ਢੇਰੀ ਹੋ ਕੇ ਆਤਮ ਸਮਰਪਣ ਕਰ ਦਿੱਤਾ ਅਤੇ ਹੁਣ ਗੁਰੂ ਦੀ ਖੁਸ਼ੀਆਂ ਦੇ ਪਾਤਰ ਬਣ ਕੇ ਜੀਵਨ ਵਿੱਚ ਆਨੰਦ ਮਾਣ ਰਹੇ ਨੇ। ਧੰਨ ਧੰਨ ਸੋ ਗੁਰਸਿੱਖ ਕਹੀਏ, ਜਿਨ ਹਰ ਨਾਮਾ ਮੁਖ ਰਾਮ ਕਹਿਆ। ਜਿਨ੍ਹਾਂ ਦੀ ਮੁਬਾਰਕ ਰਸਨਾ ਤੋਂ ਪਰਮਾਤਮਾ ਦਾ ਨਾਮ ਪ੍ਰਗਟ ਹੋਇਆ, ਉਹ ਆਪ ਪਵਿੱਤਰ ਨੇ। ਉਹਨਾਂ ਗੁਰਸਿੱਖਾਂ ਦੀ ਸੰਗਤ ਕਰਨ ਵਾਲੇ ਐਸੇ ਗੁਰਮੁਖ ਪਿਆਰਿਆਂ ਦੇ ਬਚਨ ਜੀਵਨ ਵਿੱਚ ਕਮਾਉਣ ਵਾਲੇ, ਉਹ ਵੀ ਧਨ ਹੋ ਗਏ। ਪਰਮੇਸ਼ਵਰ ਦੇ ਨਾਮ ਵਿੱਚ ਐਸੀ ਸ਼ਕਤੀ ਹੈ ਕਿ ਜਿਨ੍ਹਾਂ ਨੇ ਨਾਮ ਦਾ ਆਸਰਾ ਲਿਆ ਆਪ ਵੀ ਤਰ ਗਏ ਅਤੇ ਸੰਸਾਰ ਨੂੰ ਤਾਰਨ ਵਾਲੇ ਬਣ ਗਏ। ਐਸੇ ਬ੍ਰਹਮ ਗਿਆਨੀ ਮਹਾਂਪੁਰਸ਼ ਜੀਵਨ ਵਿੱਚ ਨਾਮ ਦੀਆਂ ਨੇਕ ਕਮਾਈਆਂ ਕਰਕੇ ਹੀ ਉੱਚੇ ਸੁੱਚੇ ਜੀਵਨ ਦੇ ਧਨੀ ਬਣਦੇ ਨੇ, ਮਾਲਕ ਬਣਦੇ ਨੇ।
ਸਤਿਗੁਰੂ ਦੀ ਮਿਹਰਾਮਤ ਸਦਕਾ ਹੀ ਇਹ ਦਾਤ ਜੀਵਨ ਵਿੱਚ ਪ੍ਰਾਪਤ ਹੁੰਦੀ ਹੈ। ਸਿਮਰਨ ਦਾ ਗਹਿਣਾ ਜੀਵਨ ਵਿੱਚ ਸਮਰੱਥ ਦੇ ਚਰਨਾਂ ਵਿੱਚੋਂ ਝੋਲੀ ਪੈਂਦਾ। ਧੰਨ ਸ੍ਰੀ ਗੁਰੂ ਰਾਮਦਾਸ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਵੱਡੀਆਂ ਵਡਿਆਈਆਂ ਨਾਮ ਦੀ ਦਾਤ ਵਿੱਚੋਂ ਪ੍ਰਗਟ ਹੁੰਦੀਆਂ ਨੇ। ਭਾਵੇਂ ਦਸਾਂ ਜਾਮਿਆਂ ਦਾ ਇਤਿਹਾਸ ਪੜ੍ਹ ਲਓ, ਨਾਮ ਜਪ ਕੇ ਹੱਥੀਂ ਸੇਵਾ ਕਰਕੇ ਹੀ ਗੁਰੂ ਘਰ ਦੀ ਸੇਵਾ ਝੋਲੀ ਵਿੱਚ ਪਈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਮੁੱਖ ਵਾਕ ਬਾਰ ਬਾਰ ਸਤਿਗੁਰੂ ਇਸੇ ਗੱਲ ਨੂੰ ਦ੍ਰਿੜ ਕਰਵਾਉਂਦੇ ਨੇ, ਜਿਨ੍ਹਾਂ ਦੇ ਜੀਵਨ ਵਿੱਚ ਨਾਮ ਦਾ ਧਨ ਹੈ, ਜਿਨ੍ਹਾਂ ਨੇ ਨਾਮ ਪਦਾਰਥ ਦਾ ਵਪਾਰ ਕੀਤਾ ਉਹ ਪ੍ਰਵਾਨ ਹੋ ਗਏ, ਉਹ ਪਰਮੇਸ਼ਵਰ ਦੇ ਦਰ ਘਰ ਦੀ ਖੁਸ਼ੀਆਂ ਦੇ ਪਾਤਰ ਬਣ ਗਏ, ਆਨੰਦਿਤ ਹੋ ਗਏ, ਕਿਉਂਕਿ ਸਦ ਚਿੱਤ ਆਨੰਦ ਦੇ ਨਾਲ ਇੱਕ ਮਿਕ ਹੋਣ ਦਾ ਮੌਕਾ ਪ੍ਰਾਪਤ ਹੋਇਆ। ਪਰਮੇਸ਼ਵਰ ਦਾ ਸੁਭਾਅ ਹੈ ਜੋ ਸਦਾ ਹੀ ਆਨੰਦ ਵਿੱਚ ਹੈ, ਅਤੇ ਉਸ ਪਿਆਰੇ ਦੇ ਮਾਰਗ 'ਤੇ ਤੁਰਨ ਵਾਲੇ ਗੁਰਮੁਖ ਜਨ ਵੀ ਸਦਾ ਆਨੰਦਿਤ ਰਹਿੰਦੇ ਨੇ। ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੈ ਮਨ ਮਾਹੇ। ਇਸੇ ਗੱਲ ਨੂੰ ਭਾਈ ਸਾਹਿਬ ਫਰਮਾਉਣਾ ਕਰਦੇ ਨੇ, ਧੰਨ ਧੰਨ ਸੋ ਗੁਰਸਿੱਖ ਕਹੀਏ, ਜਿਸ ਹਰ ਨਾਮ ਸੁਣਿਆ ਮਨ ਆਨੰਦ ਭਇਆ। ਕੈਸਾ ਜੀਵਨ ਹੋਏਗਾ ਐਸੇ ਗੁਰਮੁਖ ਜਨਾਂ ਦਾ, ਜਿਨ੍ਹਾਂ ਨੂੰ ਨਾਮ ਇੰਨਾ ਮਿੱਠਾ ਜਾਪਦਾ ਹੋਵੇਗਾ, ਜਿਨ੍ਹਾਂ ਨੇ ਜੀਵਨ ਵਿੱਚ ਨਾਮ ਦੀਆਂ ਨੇਕ ਕਮਾਈਆਂ ਕਰਕੇ ਪ੍ਰਭਤਾ ਹਾਸਲ ਕੀਤੀ ਹੋਏਗੀ, ਗੁਰੂ ਨਾਨਕ ਦੇ ਦਰ ਘਰ ਦਾ ਮਾਣ ਹਾਸਲ ਕੀਤਾ ਹੋਏਗਾ। ਇਹ ਸਭ ਦਾਤਾਂ ਨਿਮਰਤਾ ਵਿੱਚੋਂ ਉਪਜਦੀਆਂ ਨੇ। ਬਖਸ਼ਿਆਂ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਪਿਛਲੇ ਬੀਤੇ ਹੋਏ ਸਮਿਆਂ ਦੇ ਵਿੱਚ ਵੀ ਜੇ ਕੋਈ ਨਿਰੰਕਾਰ ਦੀ ਬਖਸ਼ਿਸ਼ ਦਾ ਪਾਤਰ ਬਣਿਆ, ਜਿਨ੍ਹਾਂ ਨੇ ਨਾਮ ਧਨ ਨੂੰ ਖੱਟਿਆ, ਨਿਮਰਤਾ ਦੀ ਦਾਤ ਤੋਂ ਬਿਨਾਂ ਇਹ ਖੇਡ ਉਹਨਾਂ ਦੇ ਜੀਵਨ ਵਿੱਚ ਕਦੇ ਨਹੀਂ ਵਰਤੀ। ਇਤਿਹਾਸ ਗਵਾਹ ਹੈ, ਨਿਮਰਤਾ ਦਾ ਧਨ ਗੁਰੂ ਮੁੱਖਾਂ ਨੂੰ ਨਾਮ ਦੇ ਨਾਲ ਜੋੜਦਾ ਹੈ ਅਤੇ ਸਦਾ ਲਈ ਅਮਰ ਕਰ ਦਿੰਦਾ ਹੈ। ਨਿਮਰਤਾ ਲਫਜ਼ ਨੂੰ ਸੰਧੀ ਵਿਛੇਦ ਕਰੀਏ, ਕਿਤੇ ਵੱਖ ਵੱਖ ਪੜ੍ਹ ਕੇ ਵੇਖੀਏ ਨਾ, ਨਿਮਰਤਾ, ਨਿਮਰਤਾ ਦਾ ਧਨੀ ਸਦਾ ਲਈ ਅਮਰ ਹੋ ਗਿਆ। ਹੁਣ ਇੱਥੇ ਇੱਕ ਸਵਾਲ ਪ੍ਰਗਟ ਹੋ ਗਿਆ, ਜੇ ਇਹ ਸਰੀਰ ਆਉਣ ਜਾਣਾ ਹੈ ਤਾਂ ਨਿਮਰਤਾ ਦਾ ਧਨੀ ਕਿਵੇਂ ਨਹੀਂ ਮਰਦਾ? ਗੁਰੂ ਸਵਾਰਿਓ, ਗੁਰਮਤ ਦੇ ਵਿੱਚ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਿਆ ਗਿਆ। ਇਹ ਤਾਂ ਅਟਲ ਸੱਚਾਈ ਹੈ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਨਾਨਕ ਹਰਗੁਣ ਗਾਏ ਲੈ ਛਾੜ ਸਗਲ ਜੰਜਾਲ। ਇਹ ਸਰੀਰ ਜੋ ਪੰਜ ਤੱਤਾਂ ਵਿੱਚੋਂ ਉਪਜਿਆ ਹੈ, ਪੰਜ ਤੱਤਾਂ ਵਿੱਚ ਹੀ ਸਮਾ ਜਾਣਾ ਹੈ। ਪਾਤਸ਼ਾਹ ਫਰਮਾਉਂਦੇ ਨੇ, ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜੈ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਮਹਾਰਾਜ ਦਾ ਫੁਰਮਾਨ ਹੈ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਮਨ ਹਾਰੇ ਕੀ ਕੌਣ ਟੇਕ। ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਪਿਆ। ਵੇਖੋ ਕੈਸੇ ਸਾਦਗੀ ਭਰੇ ਅੰਦਾਜ਼ ਦੇ ਨਾਲ ਸੱਚੇ ਪਾਤਸ਼ਾਹ ਜੀਵਨ ਦੇ ਸੱਚ ਨੂੰ ਬਿਆਨ ਕਰ ਰਹੇ ਨੇ। ਕਿਉਂਕਿ ਗੁਰਮਤ ਦੇ ਆਸ਼ੇ ਅਨੁਸਾਰ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਿਆ ਗਿਆ। ਆਤਮਕ ਪੱਖੋਂ ਮੋਏ ਹੋਏ ਮਨੁੱਖ ਦੀ ਮੌਤ ਬਹੁਤ ਖਤਰਨਾਕ ਹੈ। ਜੋ ਪਰਮੇਸ਼ਵਰ ਨੂੰ ਵਿਸਾਰ ਕੇ ਦੁਨੀਆਂ ਦੇ ਕਾਰਜਾਂ ਵਿੱਚ ਖੱਚਤ ਹੋਇਆ, ਮਾਇਆ ਦੇ ਦਲ ਦਲ ਵਿੱਚ ਫਸ ਗਿਆ, ਜਿਸ ਨੂੰ ਪ੍ਰਭੂ ਚੇਤੇ ਨਹੀਂ ਆਇਆ, ਅਸਲ ਦੇ ਵਿੱਚ ਉਸ ਦੀ ਮੌਤ ਨੂੰ ਮੌਤ ਮੰਨਿਆ ਗਿਆ।
ਸੰਸਾਰ ਦੇ ਵਿੱਚ ਐਸੇ ਕਈ ਉਦਾਹਰਣ ਨੇ ਜੋ ਪਿਛਲੇ ਸਮਿਆਂ ਦੇ ਵਿੱਚ ਮਨੁੱਖ ਭਾਵੇਂ ਸਰੀਰ ਕਰਕੇ ਚੜ੍ਹਾਈ ਕਰ ਗਏ ਪਰ ਆਤਮਕ ਪੱਖੋਂ ਅਜੇ ਵੀ ਜਿਉਂਦੇ ਨੇ। ਅੱਜ ਵੀ ਉਹਨਾਂ ਨੂੰ ਚੇਤੇ ਕੀਤਾ ਜਾਂਦਾ। ਗੱਲ ਭਾਵੇਂ ਸਤਯੁਗ ਦੀ ਹੋਵੇ, ਤ੍ਰੇਤਾ ਜਾਂ ਦੁਆਪਰ ਯੁੱਗ ਦੀ ਹੋਵੇ, ਭਾਵੇਂ ਗੱਲ ਕਰਾਂ ਕਲ ਯੁੱਗ ਦੀ, ਜਿੰਨੇ ਵੀ ਮਹਾਂਪੁਰਸ਼ ਧਰਮੀ ਬੰਦੇ ਭਗਤ ਪਿਆਰੇ ਹੋਏ ਨੇ, ਸਰੀਰਕ ਤੌਰ 'ਤੇ ਭਾਵੇਂ ਕਈ ਸੌ ਵਰੇ ਪਹਿਲਾਂ ਵਿਛੋੜਾ ਦੇ ਗਏ ਨੇ, ਪਰ ਸੱਚ ਜਾਣਨਾ ਅਜੇ ਵੀ ਸੰਸਾਰ ਵਿੱਚ ਜਿਉਂਦੇ ਨੇ। ਭਗਤ ਪ੍ਰਹਿਲਾਦ, ਧਰੂ ਭਗਤ, ਭਗਤ ਨਾਮਦੇਵ, ਭਗਤ ਕਬੀਰ, ਫਰੀਦ ਜੀ, ਭਗਤ ਤੰਨਾ ਅਤੇ ਹੋਰ ਐਸੇ ਕਈ ਗੁਰਮੁਖ ਰੂਹਾਂ ਜੋ ਕਈ ਸੌ ਵਰੇ ਪਹਿਲੇ ਸਰੀਰਕ ਵਿਛੋੜਾ ਦੇ ਗਏ ਪਰ ਅੱਜ ਵੀ ਦੁਨੀਆ ਉਹਨਾਂ ਨੂੰ ਨਮਸਕਾਰ ਕਰਦੀ ਹੈ। ਨਿਮਰਤਾ ਵਾਲੇ ਨਿਮਰਤਾ ਸਦਾ ਲਈ ਅਮਰ ਹੋ ਗਏ। ਗੁਰੂ ਨਾਨਕ ਪਾਤਸ਼ਾਹ ਦਾ ਬਚਨ, ਨਾ ਉਹ ਮਰੈ ਨਾ ਠਾਗੇ ਜਾਏ ਜਿਨ ਕੇ ਰਾਮ ਵਸੇ ਮਨ ਆਏ। ਉਹ ਕਦੇ ਆਤਮਕ ਮੌਤੇ ਨਹੀਂ ਮਰਦੇ, ਸਦਾ ਲਈ ਅਮਰ ਹੋ ਜਾਂਦੇ ਨੇ। ਅਤੇ ਨਾ ਹੀ ਜਮਾਂ ਦੇ ਦੂਤ ਮਾਇਆ ਦੇ ਵੱਖ ਪ੍ਰਭਾਵ ਉਹਨਾਂ ਨੂੰ ਠੱਗ ਸਕਦੇ ਨੇ, ਕਿਉਂਕਿ ਉਹ ਪਰਮੇਸ਼ਵਰ ਦੀ ਸ਼ਰਨ ਵਿੱਚ ਆ ਗਏ। ਅਤੇ ਪਰਮੇਸ਼ਵਰ ਪਰਮਾਤਮਾ ਇਸ ਸੰਸਾਰ ਦੀ ਸਭ ਤੋਂ ਵੱਡੀ ਸ਼ਕਤੀ ਹੈ। ਵੱਡਾ ਲਫ਼ਜ਼ ਵੀ ਪਰਮਾਤਮਾ ਦੇ ਪਰਥਾਏ ਬਹੁਤ ਛੋਟਾ ਹੈ, ਕਿਉਂਕਿ ਪਰਮੇਸ਼ਵਰ ਵੱਡੀ ਹੂੰ ਵੱਡਾ ਅਪਾਰ ਹੈ। ਸਤਿਗੁਰੂ ਗੁਣੀ ਨਿਧਾਨ ਸੱਚੇ ਪਾਤਸ਼ਾਹ ਬਾਰੰਬਾਰ ਐਸੇ ਪਰਮੇਸ਼ਵਰ ਦੇ ਗੁਣਾਂ ਦਾ ਬਖਿਆਨ ਕਰਦਿਆਂ ਇਸ ਗੱਲ ਨੂੰ ਦ੍ਰਿੜ ਕਰਵਾਉਂਦੇ ਨੇ। ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨਾ ਜਾਪਣ ਕਰਤਬਾ, ਜੀਆਂ ਅੰਦਰ ਜੀਓ ਸਭ ਕੁਛ ਜਾਣ ਲਾ, ਸਭ ਕੁਛ ਤੇਰਾ ਵਸ ਤੇਰਾ ਘਰ ਭਲਾ, ਤੇਰਾ ਘਰ ਆਨੰਦ ਵਧਾਈ ਤੁਧ ਘਰ, ਮਾਣ ਮਹੱਤਾ ਤੇਜ ਆਪਣਾ ਆਪ ਜਰ, ਸਰਬ ਕਲਾ ਭਰਪੂਰ ਦਿਸੈ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਸਤਿਗੁਰ ਸੱਚੇ ਪਾਤਸ਼ਾਹ ਵੱਡੇ ਕੀਆਂ ਵਡਿਆਈਆਂ ਨੂੰ ਬਿਆਨ ਕਰਦਿਆਂ ਸਾਰੀ ਖਲਕਤ ਨੂੰ ਇੱਕੋ ਗੱਲ ਸਮਝਾਉਂਦੇ ਨੇ। ਉਸ ਸੋਹਣੇ ਰੱਬ ਦੀ ਪ੍ਰਭਤਾ ਜੋ ਹਰ ਥਾਂ ਖੰਡੀ ਬ੍ਰਹਿਮੰਡੀ ਬਿਰਾਜਮਾਨ ਹੈ, ਉਸ ਸੋਹਣੇ ਰੱਬ ਦਾ ਦਰਬਾਰ ਕੁਦਰਤ ਦੇ ਹਰ ਨਜ਼ਾਰੇ ਵਿੱਚ ਨਜ਼ਰ ਆਉਂਦਾ, ਕਿਉਂਕਿ ਹਰ ਥਾਈਂ ਉਹ ਪਰਮੇਸ਼ਵਰ ਦੀ ਜੋਤ ਵਰਤ ਰਹੀ ਹੈ। ਸੋ ਜਿਹੜੇ ਉਸ ਪਰਮੇਸ਼ਵਰ ਨੂੰ ਚਿੱਤ ਵਿੱਚ ਚਿਤਵਣਾ ਕਰਦੇ ਨੇ, ਉਹਨਾਂ ਦੇ ਪਰਥਾਏ ਭਾਈ ਗੁਰਦਾਸ ਜੀ ਦੇ ਬਚਨ, ਧੰਨ ਧੰਨ ਸੋ ਗੁਰਸਿੱਖ ਕਹੀਐ ਜਿਨ ਸਤਿਗੁਰ ਸੇਵਾ ਕਰ ਹਰ ਨਾਮ ਲਿਆ। ਇੱਕ ਇੱਕ ਅੱਖਰ ਦੇ ਵਿੱਚੋਂ ਗੁਰਮਤ ਦਾ ਪ੍ਰਕਾਸ਼ ਨਜ਼ਰੀ ਆਉਂਦਾ। ਧੰਨ ਨੇ ਉਹ ਗੁਰੂ ਕੇ ਸਿੱਖ, ਉਹ ਨਿਰਮਲ ਰੂਹਾਂ ਜਿਨ੍ਹਾਂ ਨੇ ਸਮਰੱਥ ਗੁਰੂ ਦੇ ਚਰਨਾਂ ਵਿੱਚੋਂ ਨਾਮ ਦੀ ਦਾਤ ਪ੍ਰਾਪਤ ਕੀਤੀ, ਬਖਸ਼ਿਆਂ ਦੀ ਸੇਵਾ ਕਰਕੇ ਇਸ ਮਰਤਬੇ ਨੂੰ ਹਾਸਲ ਕੀਤਾ। ਇਹ ਉਹ ਮਾਰਗ ਹੈ ਜੋ ਮਾਰਗ ਕਰਮਾਂ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦਾ। ਤਿਸ ਗੁਰਸਿੱਖ ਕਉ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੇ ਗੁਰਸਿੱਖ ਚੱਲਿਆ। ਇਹ ਪੰਕਤੀ ਨਹੀਂ, ਗੁਰਸਿੱਖ ਦਾ ਸੰਪੂਰਨ ਜੀਵਨ ਹੈ। ਇਸ ਪਾਵਨ ਪੰਕਤੀ ਦੇ ਵਿੱਚੋਂ ਗੁਰਸਿੱਖੀ ਦਾ ਨਕਸ਼ਾ ਪ੍ਰਗਟ ਹੁੰਦਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਪਾਵਨ ਆਸ਼ੇ ਅਨੁਸਾਰ ਭਾਈ ਗੁਰਦਾਸ ਜੀ ਦੇ ਇਹ ਪਵਿੱਤਰ ਬਚਨ ਜੋ ਸਿੱਖ ਦੇ ਪ੍ਰਥਾਏ ਆਪਣਾ ਸਤਿਕਾਰ ਪ੍ਰਗਟ ਕਰਦੇ ਨੇ, ਉਹ ਗੁਰੂ ਕਾ ਸਿੱਖ ਧੰਨ ਹੈ, ਉਸ ਨੂੰ ਵੀ ਨਮਸਕਾਰ ਹੈ ਜੋ ਗੁਰੂ ਦੇ ਭਾਣੇ ਨੂੰ ਸੱਚ ਕਰਕੇ ਜਾਣਦਾ ਹੈ, ਜੋ ਗੁਰੂ ਦੇ ਹੁਕਮ ਨੂੰ ਸੱਚ ਕਰਕੇ ਮੰਨਦਾ ਹੈ ਅਤੇ ਉਸ
ਗੁਰੂ ਦੇ ਆਸ਼ੇ ਅਨੁਸਾਰ ਹੀ ਜੀਵਨ ਜਿਉਂਦਾ ਹੈ। ਜੋ ਗੁਰ ਕੈ ਭਾਣੇ ਗੁਰਸਿੱਖ ਚੱਲਿਆ, ਜਿਵੇਂ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਪਾਵਨ ਬਚਨ ਪਾਤਸ਼ਾਹ ਫਰਮਾਉਂਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾ ਹੀ ਬੋਲਣਾ। ਬਾਬਾ ਜੀ ਫਰਮਾਉਂਦੇ ਨੇ, ਬਹੁਤਾ ਬੋਲਣ ਚੱਖਣ ਹੋਏ, ਜਿਹੜੇ ਕੇਵਲ ਬੋਲਦੇ ਨੇ ਉਹ ਦਰਗਾਹ ਵਿੱਚ ਪ੍ਰਵਾਨ ਨਹੀਂ ਹੁੰਦੇ। ਪ੍ਰਵਾਨ ਕੌਣ ਨੇ? ਜੋ ਗੁਰੂ ਦੇ ਹੁਕਮ ਨੂੰ ਮੰਨਦੇ ਨੇ, ਗੁਰੂ ਦੇ ਆਸ਼ੇ ਅਨੁਸਾਰ ਜਿਉਂਦੇ ਨੇ, ਪਰਮੇਸ਼ਵਰ ਦੇ ਮਾਰਗ ਦੇ ਆਪ ਵੀ ਪਾਂਧੀ ਬਣਦੇ ਨੇ ਅਤੇ ਸੰਸਾਰ ਨੂੰ ਵੀ ਗੁਰੂ ਦੇ ਮਗਰ ਲਾਉਂਦੇ ਨੇ। ਧੰਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦੇ ਸਮੇਂ ਬਹੁਤ ਸਿੱਖ ਬ੍ਰਹਮ ਗਿਆਨਤਾ ਦੀ ਪਦਵੀ ਨੂੰ ਪ੍ਰਾਪਤ ਹੋਏ। ਪੰਚਮ ਪਾਤਸ਼ਾਹ ਦੇ ਪਿਆਰੇ ਸਿੱਖ ਭਾਈ ਪੁਰਾਣਾ ਜੀ, ਸਤਿਗੁਰ ਸੱਚੇ ਪਾਤਸ਼ਾਹ ਸੇਵਾ ਤੋਂ ਬੜੇ ਪ੍ਰਸੰਨ ਨੇ। ਬੜੇ ਮਾਣ ਨਾਲ ਭਾਈ ਪੁਰਾਣਾ ਜੀ ਨੂੰ ਬਚਨ ਕੀਤਾ, ਭਾਈ ਸਾਹਿਬ ਗੁਰੂ ਨਾਨਕ ਦੇ ਦਰ ਘਰ ਦੀ ਸੇਵਾ ਕਰਦਿਆਂ ਆਪ ਜੀ ਨੇ ਜੋ ਸਤਿਕਾਰ ਅਤੇ ਮਾਣ ਪ੍ਰਾਪਤ ਕੀਤਾ, ਚਿਤ ਕਰਦਾ ਤੁਹਾਨੂੰ ਕੁਝ ਦੇਈਏ, ਅੱਜ ਮੰਗ ਲਓ। ਭਾਈ ਪੁਰਾਣਾ ਜੀ ਦੇ ਹੱਥ ਜੁੜ ਗਏ। ਸਤਿਗੁਰੂ, ਜਿਸ ਨੂੰ ਗੁਰੂ ਪੂਰਾ ਮਿਲਿਆ ਹੋਵੇ ਫੇਰ ਕੁਝ ਹੋਰ ਮੰਗਣ ਦੀ ਲੋੜ ਨਹੀਂ। ਚਾਹੁੰਦੇ ਦੁਨੀਆ ਦਾ ਰਾਜ ਮੰਗ ਲੈਂਦੇ, ਕਿਤੇ ਕੋਈ ਜ਼ਮੀਨ ਦਾ ਟੋਟਾ ਮੰਗ ਲੈਂਦੇ, ਬੇਸ਼ਕੀਮਤੀ ਪਦਾਰਥ ਹੀਰੇ ਜਵਾਹਰਾਤ ਆਦਿਕ ਮਾਣਕ ਮੋਤੀ ਲਾਲ ਮੰਗ ਲੈਂਦੇ, ਪਰ ਨਹੀਂ, ਜੋ ਰਜਿਆ ਹੋਵੇ ਨਾ, ਜਿਸ ਨੂੰ ਗੁਰੂ ਪੂਰੇ 'ਤੇ ਭਰੋਸਾ ਹੋਵੇ ਫਿਰ ਉਹ ਦੁਨਿਆਵੀ ਪਦਾਰਥਾਂ ਵਿੱਚ ਕਦੇ ਰੁੱਝਦਾ ਨਹੀਂ। ਪੰਚਮ ਪਾਤਸ਼ਾਹ ਨੇ ਬਚਨ ਕੀਤਾ, ਭਾਈ ਪੁਰਾਣਾ ਜੀ ਚਿਤ ਕਰਦਾ ਕੁਝ ਮੰਗੋ। ਬਚਨ ਕਰਦੇ ਹਾਂ, ਗੁਰੂ ਨਾਨਕ ਦੇ ਘਰੋਂ ਤੁਹਾਡੀ ਝੋਲੀ ਭਰੀ ਜਾਏਗੀ। ਭਾਈ ਪੁਰਾਣਾ ਜੀ ਦੇ ਹੱਥ ਜੁੜ ਗਏ। ਦਾਤਾ ਜੀ, ਜੇ ਤੁੱਠੇ ਹੋ ਤਾਂ ਇੱਕ ਕਿਰਪਾ ਕਰੋ, ਐਸੀ ਦਾਤ ਝੋਲੀ ਵਿੱਚ ਪਾਓ ਕਿ ਨਿਤਾ ਪ੍ਰਤੀ ਇੱਕ ਟੁੱਟੇ ਹੋਏ ਜੀ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜ ਸਕਾਂ। ਐਸੀ ਕਿਰਪਾ ਵਰਤੇ ਕਿ ਰੋਜ਼ ਇੱਕ ਟੁੱਟੇ ਹੋਏ ਮਨੁੱਖ ਨੂੰ, ਜੋ ਧਰਮ ਤੋਂ ਆਕੀ ਹੈ, ਅਧਰਮੀ ਹੈ, ਪਰਮੇਸ਼ਵਰ ਦੀ ਹੋਂਦ ਨੂੰ ਨਹੀਂ ਜਾਣਦਾ, ਜੋ ਗੁਰੂ ਨਾਨਕ ਦੇ ਦਰ ਘਰ ਦੀ ਵੱਡੀ ਵਡਿਆਈ ਨੂੰ ਨਹੀਂ ਜਾਣਦਾ, ਪਿਤਾ ਜੀ ਤਰਸ ਕਰੋ ਤੁਹਾਡੀ ਕਿਰਪਾ ਨਾਲ ਰੋਜ਼ ਇੱਕ ਟੁੱਟੇ ਹੋਏ ਨੂੰ ਗੁਰੂ ਨਾਨਕ ਦੇ ਚਰਨਾਂ ਨਾਲ ਜੋੜ ਸਕਾਂ। ਵੇਖੋ ਕੈਸੀ ਸੁਚੱਜੀ ਮੰਗ ਪੰਚਮ ਪਾਤਸ਼ਾਹ ਦੇ ਚਰਨਾਂ ਵਿੱਚੋਂ ਮੰਗੀ। ਭਾਈ ਪੁਰਾਣਾ ਜੀ ਬ੍ਰਹਮ ਗਿਆਨਤਾ ਦੀ ਮੂਰਤ, ਸੱਚ ਜਾਣਨਾ, ਗੁਰੂ ਦੇ ਚਰਨਾਂ ਵਿੱਚੋਂ ਕਿਤੇ ਗੁਰੂ ਨੂੰ ਮੰਗਣ ਦੀ ਜਾਚ ਆ ਜਾਵੇ ਨਾ, ਤਾਂ ਇਹ ਲੋਕ ਸੁਖੀ ਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਇਹ ਕਿਰਪਾ ਵੀ ਵਰਤ ਸਕਦੀ ਹੈ। ਅਸੀਂ ਤਾਂ ਅਜੇ ਦੁਨਿਆਵੀ ਮੰਗਾਂ ਦੇ ਵਿੱਚ ਹੀ ਖੱਚਤ ਹੋਏ ਹਾਂ, ਸੱਚ ਜਾਣਨਾ, ਇਸੇ ਕਰਕੇ ਠੋਕਰਾਂ ਪਏ ਖਾਂਦੇ, ਇਸੇ ਲਈ ਵਾਰ ਵਾਰ ਦੁਖੀ ਹੁੰਦੇ ਹਾਂ, ਕਿਉਂਕਿ ਅਸੀਂ ਜਿਹਨੂੰ ਸੱਚ ਕਰਕੇ ਮੰਨਿਆ ਉਹ ਅਸਲ ਵਿੱਚ ਝੂਠ ਹੈ, ਉਹ ਅਸਲ ਵਿੱਚ ਕੂੜ ਹੈ। ਕੂੜ ਰਾਜਾ, ਕੂੜ ਪ੍ਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਣ ਹਾਰ, ਕੂੜ ਸੋਇਨਾ, ਕੂੜ ਰੁੱਪਾ, ਕੂੜ ਪਹਿਨਣ ਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ। ਬਾਬਾ ਜੀ ਫਰਮਾਉਂਦੇ ਨੇ, ਕੂੜ ਕੂੜੈ ਨਿਹੋ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਇਹ ਸਾਰਾ ਸੰਸਾਰ ਕੇਵਲ ਧੂੰਏਂ ਦਾ ਪਸਾਰਾ ਹੈ, ਕੜੀ ਮੌਤ ਕੇ ਚੱਲਣਾ, ਹਰ ਇੱਕ ਦੀ ਵਾਰੀ ਆਈ ਸਮਝੋ, ਪਰ ਫਿਰ ਵੀ ਇਹਦੇ ਵਿੱਚ ਖੱਚਤ ਹੋਏ ਹਾਂ, ਕਿਉਂਕਿ
ਕੂੜ ਦਾ ਕੂੜ ਨਾਲ ਹੀ ਨੇਹ ਹੁੰਦਾ, ਕੂੜ ਕੂੜੇ ਨਿਹੋ ਲੱਗਾ ਵਿਸਰਿਆ ਕਰਤਾਲ। ਜਿਨ੍ਹਾਂ ਦੇ ਰਿਹਦੇ ਨਾਮ ਨਹੀਂ ਨਾ ਟਿਕਿਆ, ਅਜੇ ਦੁਨਿਆਵੀ ਪਦਾਰਥਾਂ ਵਿੱਚ ਹੀ ਖਚਤ ਨੇ, ਅਤੇ ਜਿਨ੍ਹਾਂ ਦੇ ਰਿਹਦੇ ਨਾਮ ਦਾ ਪ੍ਰਗਾਸ ਹੋ ਗਿਆ, ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਨੇ। ਭਾਈ ਪਿਰਾਣਾ ਜੀ ਨੇ ਮੰਗ ਕੈਸੀ ਉੱਤਮ ਮੰਗੀ, ਸਤਿਗੁਰੂ ਤੁੱਠੇ ਹੋ ਅਤੇ ਬਖਸ਼ਿਸ਼ ਕਰੋ, ਕਿਰਪਾ ਕਰੋ, ਤੁਹਾਡੀ ਰਹਿਮਤ ਦਾ ਸਦਕਾ ਨਿਤਾ ਪ੍ਰਤੀ ਇੱਕ ਟੁੱਟੇ ਹੋਏ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜ ਸਕਾਂ। ਜਿੱਥੇ ਜਾਏ ਬਈਏ ਭਲਾ ਕਈ